बलविंदर जी, आज किस चीज को लेकर तुम प्रेस कॉन्फ्रेंस कर रहे हो? की मुद्दा की है? सर मैं आज सारी प्रेस का पहला फैसला था करना था कि जो बलविंदर सिंह जी साढ़े को गुलमोहर सिटी तो खरड़ तो जिड़े आए हैं साढ़े मीत प्रधान जी हाँ पर साढ़े अपने जो अत्याचार भ्रिष्टाचार मुक्ति संघ तो दूजी गल ये करना है भी जी पुलिस दिन वधीकियों के खिलाफ बहुत सारे जो मैटर साढ़े को पहला भी थोड़े इतरी है सरकार को जाणू कराने से पुलिस के उच्च अधिकारियों को जाणू कराया जाता है जिस अज बलविंदर सिंह जिहड़ा हैगा अपना गुलमोहर सिटी जिहड़ा थाणा सिटी खरड़ पैंदा इहनां दा जो एक गुआढ़ी लड़ाई हो जाती है गुआढ़ी एक दीवार दी दे के गुआढ़ी ने झगड़ा किया तो उन्हें गुआढ़ी ने की किया मार कटाई भी गुआढ़ी ने करी है फिर परचा भी दूजे परिवार से बलविंदर सिंह एंड अदर दे बलविंदर सिंह की घरवाली नूह बेटे तो बहुत ही दसण योग गल है कि एक बेटा इन्हों का पहले किसी केस च जेल च बैठा जो जेल च बैठे पिछले चार साल तो पांच साल तो ता हुण जिहड़ा हैगा वह बेटा जिहड़ा जेल च बैठा उन्हूं मार कटाई एक सिकंदर सिंह ASI थाना सिटी च लगे सी खरड़ सिकंदर सिंह ASI थानेदार ने मार कटाई च भी हथ च डंडे दे डाकियां दे ये बंदा कुटमार जाता जिन्होंने कुलविंदर सिंह असल नाम है कुलविंदर सिंह मुकदमे च कुलविंदर सिंह पा के उन्होंने मीटिंग मैनशन करता तो दूजा इन्हों जमानत कर दी अरैसट पाली सारा कुछ हैगा तो बार बार लिखी गया है रेड करते रहे भी जी हले कुलविंदर सिंह की अरैसट पानी बाकी जबकि असल नाम तो कुलविंदर सिंह है पर लेकिन परिवार ने तो बहुत ही खजलफार किया जिस दिन कंपलेटा इस वालों जिहड़ा ASI सी सिकंदर सिंह उसके खिलाफ कंपलेटा SSP DGP ADGP पंजाब के मुख्यमंत्री तो मां ने हाई कोर्ट में भी इन्हें कंपलेटा दिखा जिस पर सिर्फ यही कहा जाता है तो असी जी विभागी पड़ताल करा विभागी कार्रवाई करा जितना करा पर लेकिन वो बंदा खरड़ तो कराली चले गया कराली तो किसी होर पास चले जाऊगा पर लेकिन वो सारी कागजों की गल हैगी जिहड़े बहुत सारे लोग ने अज सरकार मानयोग साढ़े मुख्यमंत्री साहब कहें साडा आ नंबर फ्री टोल जारी है जी आ नंबर जारी है जी तुम हेल्पलाइन से फोन करो जी ये करो पर यह तो हलसिया वाले एफीडेविट दे के कोर्टा च जा जाके कोर्टा के आर्डर के मुताबिक नहीं पुलिस काम करती जिसकी जिंदा उदाहरण थोड़े को बहुत सारे अनेक केस ने जो थोड़े ध्यान से थोड़े जरिए लिया गए थे सरकार में जान तो इस असी जी है विभागी पड़ताल सिकंदर सिंह ASI के खिलाफ सख्त तो सख्त कार्रवाई मांग रहे हैं तो इस परिवार को म्यान साफ मंगना मांग रहे हैं ताकि जोड़ा परचा कैंसल होए जो गलत परचा कर बंद ने गलत परचा कराया वो अपने परिवार को कहना विदेश भेज गया जो कंपलेटेड हैगा उसनों बचाने वास्ते ASI ने वो विदेश अपने बच्चों देकर विदेश चलेगा वो बच्चे विदेश चले बंदा इतने रहना बच्चे विदेश चलेगा जो असी कार्रवाई पिछले 6 महीने तक साल तो एक बंद हो गया तो वो खिलाफ कोई अज तक कार्रवाई नहीं तो जो कहना सी इन्हें उच्च अधिकारियों तक पहुँच करी उच्च अधिकारियों को यह इनफॉर्मेशन आई है भी सिकंदर सिंह का कोई जरा सीनियर पुलिस अधिकारी है जी वो फोन कर रहा है उन्होंने कहने के पर चाहो इन्हों 1.5 साल इस मसले में लेके हो गया जब कि असं सारे 10-12 मसले लेके जिसकी असी मान योग गवर्नर तक पहुँच करी जो गवर्नर तक कोई सुनाई नहीं होंगी चीफ जस्टिस तक कोई सुनाई नहीं होंगी कितने गया साढ़े देश का मनुखी अधिकार कमीशन कितने गया साढ़ा होम रिट कितने गया असी तो यह सोच रहे हैं भी जरा इस कमीशन बैठे हैं ये BC बिलोंग करता है BC बिलोंग करता है किसी तरह OBC बिलोंग करते हैं पर जोड़े कमीशन बिठाए हैं ये सिर्फ तो सिर्फ वो जो है कोई भी कमीशन है कमिश्नर के मैंबर लाते कमिश्नर ने जिहड़ियां गड्डियां दे दियां कोठियां दे दियां पर लेकिन ने सारा फेक है अज किसी महिला नूं इत्थे न्याय इंसाफ नहीं मिलता किसी जेंट्स नूं इत्थे न्याय इंसाफ नहीं मिलता किसी बच्चे नूं अज न्याय इंसाफ नहीं मिलता किसे गया देश दा जिहड़ा ह्यूमन राइट्स है किसे गए लोग जिहड़े कमीशन बिठाले उहनूं तां इहदे विच समझ लगदी जिहड़ा तुसीं कह रहे हो कि कुलविंदर सिंह असली नाम सीगा मुंडे दा ते कुलविंदर सिंह दे नाते उहनां ने परचा दित्ता ਇਹ ਫਿਰ ਇਹ ਪਰਚਾ ਤਾਂ ਆਪਣੇ ਆਪ ਹੀ ਗਲਤ ਹੈ ਮਤਲਬ ਜੇ ਇਸ ਨਾਂ ਦਾ ਬੰਦਾ ਹੀ ਨਹੀਂ ਤੇ ਇਹਨਾਂ ਦੀ ਜਦੋਂ ਗਵਾਂਢੀ ਨੂੰ ਪੁਲਿਸ ਤਫਤੀਸ਼ ਨਹੀਂ ਕਰਦੀ ਪਹਿਲਾਂ ਤਾਂ ਪੁਲਿਸ ਦੀ ਇਹ ਵੈਰੀਫਿਕੇਸ਼ਨ ਕਰਦੀ ਹੈ ਵੀ ਤੁਹਾਡੇ ਬੱਚੇ ਆਲਰੇਡੀ ਹੈ ਫਿਰ ਉਹਦੇ ਕੈਮਰੇ ਚੈੱਕ ਕਰਦੇ ਕਦੇ ਲੋਕੇਸ਼ਨ ਚੈੱਕ ਕਰਦੇ ਇਹ ਪੁਲਿਸ ਹੈ ਕਿ ਜਿਹੜੀ ਜੇਲ੍ਹ 'ਚ ਬੰਦਾ ਬੈਠਾ ਦੱਸੋ ਕਿਹੜੀ ਲੋਕੇਸ਼ਨ ਚੈੱਕ ਕਰੀ ਕਿਹੜਾ ਕੈਮਰਾ ਚੈੱਕ ਕਰਿਆ ਕਿਸ ਤਰ੍ਹਾਂ ਨਾਂ ਪਾਪ ਕੋਈ ਮਹੱਲੇ ਤੋਂ ਨਹੀਂ ਆ ਕੇ ਪੁੱਛਿਆ ਤੁਸੀਂ ਜਿਸ ਤਰ੍ਹਾਂ ਤੁਸੀਂ ਫਰੰਟ ਪੰਜਾਬ ਦੇ ਪ੍ਰਧਾਨ ਜੀ ਹੋ ਤੇ ਇਸ ਚੀਜ਼ ਨੂੰ ਇਹਦੇ 'ਚ ਸਾਫ਼ ਦਿਖ ਰਿਹਾ ਕਿ ਜਿਹੜਾ ਬੰਦਾ ਜੇਲ੍ਹ 'ਚ ਬੈਠਾ ਸਾਰੇ ਐਵੀਡੈਂਸ ਹੈ ਪੁਲਿਸ ਨੂੰ ਵੈਰੀਫਾਈ ਕਰਨ ਲਈ ਜਾਂ DGP ਪੰਜਾਬ ਨੂੰ ਵੈਰੀਫਾਈ ਕਰਨ ਲਈ ਇੰਨਾ ਸਮਾਂ ਕਿਉਂ ਲੱਗ ਰਿਹਾ ਮੈਂ ਕਿਹਾ ਜੀ ਜਿਹੜੀ ਕੋਈ ਕਿਹਾ ਸਿਕੰਦਰ ਸਿੰਘ ਦੇ ਪਿੱਛੇ ਕੋਈ ਅਸੀਂ ਵੱਡੀ ਕੋਈ ਤਾਕਤ ਤਾਂ ਨਹੀਂ ਹੋ ਸਕਦੀ ਜਿਹੜਾ ਮਤਲਬ ਐਵੀਡੈਂਸ ਹੋਣ ਦੇ ਬਾਅਦ ਦੀ ਕਾਰਵਾਈ ਨਾ ਹੋਵੇ ਮੈਂ ਜਿਹੜੀ ਗੱਲ ਤੁਹਾਨੂੰ ਕਰੀ ਹੈ ਵੀ ਜੇ ਪੁਲਿਸ ਕੰਮ ਕਰਨਾ ਚਾਹੇ ਜੇ ਕਰਨਾ ਚਾਹੇ ਤਾਂ ਸਭ ਕੁਝ ਕਰ ਸਕਦੀ ਜੇ ਨਹੀਂ ਕਰਨਾ ਤਾਂ ਕੁਝ ਵੀ ਨਹੀਂ ਕਰ ਸਕਦੇ ਅੱਜ ਕਹਿੰਦੇ ਇਹ ਵਿਦੇਸ਼ਾਂ ਤੋਂ
ਅਸੀਂ ਗੈਂਗਸਟਰ ਫੜ ਲਿਆਵਾਂਗੇ ਵਿਦੇਸ਼ਾਂ ਤੋਂ, ਇਹ ਤਾਂ ਇੱਥੇ ਖਰੜ ਮੋਹਾਲੀ 'ਚ ਨਹੀਂ ਫੜ ਸਕਦੇ। ਅਸੀਂ ਪਿੱਛੇ 2 ਦਿਨ ਟਰੈਵਲ ਏਜੰਟ ਇੱਥੇ ਧਰਨਾ ਲਾ ਲਾ ਕੇ ਫੜਾਏ ਹਾਂ, ਜਿਹੜੇ ਬਹੁਤ ਔਖੇ ਖਰੜ ਤੋਂ ਮੋਹਾਲੀ ਤੋਂ ਮਤੋਂ ਫੜੇ। ਇਹੀ ਪੁਲਿਸ ਕਹਿੰਦੀ ਵੀ ਅਸੀਂ ਬਾਹਰਲੇ ਦੇਸ਼ਾਂ ਤੋਂ ਵਿਦੇਸ਼ਾਂ 'ਚ ਬੈਠੇ ਅਸੀਂ ਲੋਕੇਸ਼ਨਾਂ ਚੱਕ ਕੇ ਅਸੀਂ ਬਾਹਰ ਤੋਂ ਫੜ ਲਿਆਵਾਂਗੇ, ਪਰ ਇਹ ਤਾਂ ਮੋਹਾਲੀ ਖਰੜ ਤੋਂ ਨਹੀਂ ਫੜਦੀ ਜਿਹਦੀਆਂ ਇਹ ਵੇਖਾਂ ਧਾਰਨਾ ਵੀ ਜੇ ਕੋਈ ਕ੍ਰਿਮੀਨਲ ਬੰਦਾ ਕਿਸੇ ਨੇ ਕ੍ਰਾਈਮ ਕੀਤਾ, ਕਿਸੇ ਨੇ ਠੱਗੀ ਕਰੀ ਹੈ, ਹੁਣ ਸਾਡੇ ਕੋਲ ਟਰੈਵਲ ਏਜੰਟਾਂ ਦੇ ਕੇਸ ਆਉਂਦੇ। ਟਰੈਵਲ ਏਜੰਟ ਨੂੰ ਸਿਰਫ ਪੁਲਿਸ ਦਾ ਇਹ ਕਹਿਣਾ ਹੁੰਦਾ ਉਹਦਾ ਜੀ ਵਿਦੇਸ਼ ਭੱਜ ਗਿਆ, ਪਰ ਲੇਕਿਨ ਕੰਪਲੇਟਡ ਨੂੰ ਕਿੱਥੇ ਵਿਦੇਸ਼ ਭੱਜ ਗਿਆ? ਉਹ ਆਪਣੇ ਫੱਟੇ ਬਦਲ ਕੇ, ਕੰਪਨੀਆਂ ਬਦਲ ਕੇ ਇੱਥੇ ਸੱਜੇ ਖੱਬੇ ਲਾ ਲਵੇ, ਪੁਲਿਸ ਨਾਲ ਸੈਟਿੰਗ ਹੋ ਗਈ। ਬਹੁਤ ਸਾਰੇ ਕੇਸ ਹੈ ਜਿਹੜੇ ਕਰੋੜਾਂ ਰੁਪਏ ਦੀ ਲੋਕਾਂ ਨਾਲ ਠੱਗੀ ਹੋਈ, ਸਾਰੇ ਜਿਹੜੇ ਇੱਥੇ ਰਹਿ ਰਹੇ ਨੇ। ਆਹ ਕੇਸ ਦਾ ਤੁਹਾਡੇ ਧਿਆਨ 'ਚ ਜਿਹੜਾ ਸਪੈਸ਼ਲ ਲਿਆਂਦਾ, ਇਹ ਇੱਕ ਨਹੀਂ ਕੇਸ, ਜੇਕਰ ਕੇਸ ਇਕੱਠੇ ਕਰ ਲਵਾਂਗੇ। ਸਾਡੇ ਕੋਲ ਮੋਹਾਲੀ ਮੋਹਾਲੀ ਜ਼ਿਲ੍ਹੇ ਦੇ, ਅਸੀਂ ਪੰਜਾਬ ਦੀ ਗੱਲ ਨਹੀਂ ਹਲੇ ਕਰਦੇ, ਸਿਰਫ ਮੋਹਾਲੀ ਦੇ ਕੇਸ ਦੇ ਅਸੀਂ ਮੈਂ ਕਹਿੰਦਾ 200-400 ਮੁਕੱਦਮੇ ਕੇਸ ਇਹ ਥਾਣਿਆਂ ਦੇ ਵਿੱਚ। ਇਹ ਮਾਮਲਾ ਪੁਲਿਸ ਤੋਂ ਸਿੱਧਾ ਜੁੜਿਆ ਹੋਇਆ ਮਾਮਲਾ, ਡੀਜੀ ਤੇ ਪੰਜਾਬ ਤੱਕ ਤੁਸੀਂ ਜਾ ਚੁੱਕੇ ਹੋ, ਹੁਣ ਤੁਸੀਂ ਮੁੱਖ ਮੰਤਰੀ ਤੋਂ ਅਪੀਲ ਕਰੋ, ਕਿੰਨੀ ਕੁ ਉਮੀਦ ਹੈ ਕਿ ਤੁਹਾਨੂੰ ਹੋਰ ਜਸਟਿਸ ਮਿਲੇਗਾ ਜਾਂ ਮਤਲਬ ਉਸ ਤੋਂ ਅੱਗੇ ਆਪਣਾ ਐਕਸ਼ਨ ਜੋੜੇਗਾ? ਅਸੀਂ ਜਿਹੜਾ ਹੈ ਮੁੱਖ ਮੰਤਰੀ ਨੂੰ ਤੁਹਾਡੇ ਰਾਹੀਂ ਅਪੀਲ ਵੀ ਕਰਨਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸ਼ੋਸ਼ੇਬਾਜ਼ੀ ਨਾਲ, ਗੱਲਾਂ ਬਾਤਾਂ ਨਾਲ ਦੇ ਕੰਮ ਹੋਣਾ, ਜੇਕਰ ਗਰਾਊਂਡ ਲੈਵਲ ਦੇ ਕੰਮ ਹੋਊਗਾ, ਜਿਵੇਂ ਆ 4 ਸਟੇਟਾਂ 'ਚ ਹੁਣ ਹਾਰ ਹੋਈ ਹੈ, ਲੇਕਿਨ ਪੰਜਾਬ 'ਚ ਵੀ ਉਹੀ ਜਿਹੜੀਆਂ 92 ਸੀਟਾਂ ਨੇ ਲੋਕਾਂ ਨੇ ਦਿੱਤੀਆਂ ਸੀ, 92 ਸੀਟਾਂ ਦਾ ਜਿਹੜੀਆਂ ਲੋਕਾਂ ਨੂੰ ਵੋਟਾਂ ਪਾ ਕੇ ਤੁਹਾਨੂੰ ਬਹੁਮਤ ਨਾਲ ਜਿਤਾਇਆ ਸੀ। ਤੁਹਾਡਾ 2 ਸਾਲ 'ਚ ਜੇ ਇਹ ਹਾਲ ਹੋ ਗਿਆ ਤਾਂ ਅਗਲੇ 3 ਸਾਲ ਵੀ ਤੁਹਾਨੂੰ ਇਹੀ ਕੁਛ ਜੇ ਹੋਇਆ ਤਾਂ ਤੁਹਾਡਾ ਹਾਲ ਜਿਹੜਾ ਬਾਕੀ ਸਟੇਟਾਂ 'ਚ ਹੋਇਆ ਉਹੀ ਪੰਜਾਬ 'ਚ ਹੋਊਗਾ। ਬਲਵਿੰਦਰ ਜੀ, ਤੁਸੀਂ ਅਕਸਰ ਆਪਾਂ ਦੇਖਿਆ ਜਿਹੜੇ ਪੁਲਿਸ ਦੇ ਮੁਲਾਜ਼ਮ ਦੇ ASI ਰੈਂਕ ਦੇ ਵੱਧ ਤੋਂ ਵੱਧ ਇੰਸਪੈਕਟਰ ਰੈਂਕ ਦੇ, ਕਿਆ ਉਹਦੀ ਸਬਰ ਇੰਨਾ ਸੂਕ ਰੱਖਦੇ ਹੋ ਕਿ ਨਾ ਕੋਰਟ ਨੂੰ ਮੰਨਦੇ ਆ, ਨਾ DGP ਨੂੰ ਮੰਨਦੇ, ਨਾ ਮੁੱਖ ਮੰਤਰੀ ਨੂੰ ਮੰਨਦੇ? ਇਹ ਜਿਹੜੀ ਵੱਡੀ ਸਪੋਰਟ ਇਹਨਾਂ ਛੋਟੇ ਅਧਿਕਾਰੀ ਦੇ ਉੱਤੇ, ਇਹ DGP ਜੇ ਖੁਦ ਕੋਈ ਕ੍ਰਾਈਮ ਕਰੇ ਉਹਨੂੰ ਤਾਂ ਜ਼ਿੰਮੇਵਾਰ ਕੌਣ ਮੰਨਦੇ? ਮੈਂ ਕਿਹਾ ਜੀ ਇਹ ਜਿਹੜੇ ਕਮਾਊ ਪੁੱਤ ਨੇ, ਪੈਸਾ ਜਿਹੜਾ ਲੈਣਾ ਹੈਗਾ ਇਕੱਠਾ ਕਰਨਾ, ਉਹ ASI ਰੈਂਕ ਤੇ SHO ਰੈਂਕ ਤੇ ਇਹੀ ਪੈਸੇ ਜਿਹੜੇ ਇਕੱਠੇ ਕਰਕੇ ਕਰੈਪਸ਼ਨ ਦੇ ਉੱਚ ਅਧਿਕਾਰੀਆਂ ਨੂੰ ਵਿਚਾਰ ਰਹੇ ਨੇ ਤਾਂ ਕਿ ਇਹ ਕਮਾਊ ਪੁੱਤ ਨੇ ਇਹਨਾਂ ਦੀ। ਅੱਛਾ ਹੋਰ ਵੀ ਦੇਖੋ ਇੱਕ ਵੱਡੀ ਸਭ ਤੋਂ ਗੱਲ, ਜੇਕਰ ਅਸੀਂ DGP ਨੂੰ ਕੋਈ ਕੰਪਲੇਂਟ ਦਿੰਦੇ ਹਾਂ, SSP ਨੂੰ ਕੋਈ ਕੰਪਲੇਂਟ ਦਿੰਦੇ ਹਾਂ, ਮੁੱਖ ਮੰਤਰੀ ਨੂੰ ਕੰਪਲੇਂਟ ਦਿੰਦੇ, ਉਸੇ ਥਾਣੇ 'ਚ ਆ ਜਾਂਦੀ ਹੈ, ਜਿਸ ਥਾਣੇ ਦੇ ਖਿਲਾਫ ਅਸੀਂ ਲਿਖਦੇ ਹਾਂ ਉਸੇ ਥਾਣੇ ਨੂੰ ਇਨਕੁਆਇਰੀ ਮਾਰਕ ਹੋ ਜਾਂਦੀ ਹੈ। ਦੱਸੋ ਨਿਆਂ ਸਾਹਿਬ ਕਿੱਥੇ ਮਿਲੂਗਾ? ਅਸੀਂ ਕਹਿੰਦੇ ਸਾਡੇ ਮੋਹਾਲੀ ਜ਼ਿਲ੍ਹੇ ਦੀ ਇਨਕੁਆਇਰੀ ਫਤਿਹਗੜ੍ਹ ਸਾਹਿਬ ਹੋ ਜਾਵੇ, ਪਟਿਆਲੇ ਹੋ ਜਾਵੇ, ਦੂਜੇ ਜ਼ਿਲ੍ਹਿਆਂ 'ਚ ਹੋ ਜਾਵੇ, ਕਿਸੇ ਸੀਨੀਅਰ ਅਫਸਰ ਕਰੇ। ਅੱਛਾ ਉਹਦੀ ਡਿਊਟੀ ਇਹ ਫਿਕਸ ਕਰੇ ਵੀ ਜੇ ਤੈਂ ਗਲਤ ਰਿਪੋਰਟ ਦਿੱਤੀ ਤੇਰੇ ਖਿਲਾਫ ਇਹ ਕਾਰਵਾਈ ਹੋਊਗੀ। ਤਾਂ ਹੈਰਾਨੀ ਦੀ ਗੱਲ ਹੈ ਕਿ ਉਸੇ ਅਫਸਰ ਨੂੰ ਉਸੇ ਜਿਸ ਖਿਲਾਫ ਦਿੰਦੇ, ਜਿਸ ਥਾਣੇ ਦੇ ਖਿਲਾਫ ਦਿੰਦੇ, ਇਹ ਮਾਰ ਕਰਕੇ ਉਸੇ ਥਾਣੇ ਨੂੰ ਭੇਜ ਦਿੰਦੇ। ਸਾਡੀ ਤੁਹਾਡੇ ਕੋਲੇ ਉਹ ਆਪਣੀ ਫਰਿਆਦ ਲਿਖ ਕੇ ਵੀ ਆਈ ਸੀ, ਇੱਥੇ ਪ੍ਰੈਸ ਕਾਨਫਰੰਸ ਵੀ ਕਰੀ ਹੈ, ਉਹ DGP ਤੱਕ ਵੀ ਚਲੇਗੀ, ADGP ਤੱਕ ਵੀ ਚਲੇਗੀ ਤੇ ਮੁੱਖ ਮੰਤਰੀ ਤੱਕ ਵੀ, ਉਹਦੀ ਕੋਠੀਆਂ ਦੇ ਨਜਾਇਜ਼ ਕਬਜ਼ਾ ਹੋਇਆ ਸੀ ਪੱਖੋ ਵਾਲ ਤੌਰ ਤੇ। ਕੱਲ ਉਹਨੇ ਜਦੋਂ ਅਨਾਉਂਸ ਕੀਤਾ, ਉਹਨੇ 4 ਤਰੀਕ ਨੂੰ ਕਮਿਸ਼ਨਰ ਲੁਧਿਆਣਾ ਦੇ ਖਿਲਾਫ ਭੁੱਖ ਹੜਤਾਲ ਤੇ ਬੈਠਣਾ ਸੀ ਉਹਦੇ ਦਫ਼ਤਰ ਦੇ ਅੱਗੇ। ਕੱਲ ਹੋਇਆ ਕਿ ਉਹ ਲੇਡੀ ਨੂੰ ਇਨਸਾਫ਼ ਦਾ ਪੁਲਿਸ ਨੇ ਕੀ ਲਾਉਣਾ ਸੀ, ਉਹਦੇ ਘਰ 'ਚ ਕੱਲ੍ਹ ਵੀ ਉਹ ਅੰਦਰ ਨਜ਼ਰਬੰਦ ਕਰੀ ਗਈ ਪੱਖੋ ਵਾਲ ਰੋਡ ਦੇ ਸੈਲੀਬ੍ਰੇਸ਼ਨ ਹੋਟਲ ਕੋਲ, NRI ਇੱਕ ਆਪਣੇ ਘਰ 'ਚ ਬੰਦ ਕਰੀ ਗਈ ਹੈ ਤਾਂ ਕਿ ਉਹ ਕਮਿਸ਼ਨਰ ਦੇ ਦਫ਼ਤਰ ਤੱਕ ਨਾ ਜੁਲਮ ਦੇ ਖਿਲਾਫ਼। ਦੱਸੋ ਕਿਹੜਾ ਨਿਆਂ ਇਨਸਾਫ਼ ਹੈ, ਕਿਹੜੀ ਸਰਕਾਰਾਂ ਦੀਆਂ ਕੀ ਨਿਆਂ ਮਿਲੂਗਾ ਲੋਕਾਂ ਨੂੰ? ਤੁਸੀਂ ਪੰਜਾਬ ਦੇ ਹਾਲਾਤ ਦੀ ਸਮਝਦੇ ਕਿ ਜੇਲ੍ਹ 'ਚ ਬੈਠੇ ਇੱਕ ਕੈਦੀ ਵੱਲੋਂ ਕਿਹਾ ਜਾ ਰਿਹਾ ਮੈਂ ਭੁੱਖ ਹੜਤਾਲ ਕਰੂੰਗਾ ਤੇ ਪੂਰਾ ਪੰਜਾਬ ਦੀ ਸਿਆਸਤ ਹੀ ਹੋ ਜਾਂਦੀ ਹੈ, ਦੂਜੇ ਪਾਸੇ ਆਮ ਬੰਦੇ ਭੁੱਖ ਹੜਤਾਲ ਤੇ ਬੈਠ ਰਿਹਾ, ਕੁਛ ਨਹੀਂ ਮਿਲਦਾ, ਕੀ ਮਾਹੌਲ ਪੰਜਾਬ ਦਾ ਮਾਹੌਲ ਕੀ ਹੈ? ਮੈਂ ਕਿਹਾ ਜੀ ਮਾਹੌਲ ਦਾ ਜਿਹੜਾ ਤੁਸੀਂ ਤੁਹਾਡੇ ਰਾਹੀਂ ਜਿਵੇਂ ਹੁਣ ਲੁੱਟਾਂ ਖੋਹਾਂ ਕਰਾਇਮ ਜਿੰਨਾ ਵੀ ਵੱਧ ਰਿਹਾ ਪੁਲਿਸ ਦੀ ਰਿਲੈਕੀ ਕਰਕੇ, ਜੇਕਰ ਪੁਲਿਸ ਰੋਕਣਾ ਚਾਹੇ ਤਾਂ ਕੋਈ ਵੱਡੀ ਗੱਲ ਨਹੀਂ ਹੈ, ਜਦੋਂ ਨਸ਼ਾ ਨਹੀਂ ਕਿਸੇ ਪਾਸੇ ਨੀ ਠੱਲ ਪੈਂਦੀ, ਕ੍ਰਾਈਮ ਤੋਂ ਕਿਸੇ ਵੱਲ ਠੱਲ ਨਹੀਂ ਪੈਂਦੀ, ਜਿੱਥੇ ਮਰਜ਼ੀ ਕੋਈ ਜਾ ਗੁਰਦੁਆਰਾ ਜਾ ਰਿਹਾ ਮੰਦਰ ਜਾ ਰਿਹਾ ਉਹਦੀਆਂ ਵਾਲੀਆਂ ਕੱਢੀਆਂ ਜਾਂਦੀਆਂ, ਉਹਦੀ ਚੈਨੀਆਂ ਖੋਹੀਆਂ ਜਾਂਦੀਆਂ, ਇਹਦੇ ਉੱਪਰ ਹੋਰ ਕੀ ਕ੍ਰਾਈਮ ਹੋਊਗਾ? ਅੱਜ ਲੋਕ ਜਿਹੜੇ ਹੈਗੇ ਉਹ ਬਹੁਤ ਸਾਰੇ ਇਸ ਤਰ੍ਹਾਂ ਡਰ ਰਹੇ ਨੇ ਕਿ ਧਾਰਮਿਕ ਸਥਾਨਾਂ ਦੇ ਵਿੱਚ ਹਨੇਰਿਆਂ ਨੂੰ ਜਾਣ, ਅਸੀਂ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਜਾਂਦੇ, ਉਹ ਲੇਡੀ 4-4 ਇਕੱਠੀਆਂ ਹੋ ਕੇ ਜਾਂਦੀਆਂ ਤਾਂ ਕਿ ਇਕੱਲਾ ਇਕੱਲੇ ਦਾ ਬੰਦਾ ਕਿਤੇ ਦੇਖੀਦੇ ਕੰਨਾਂ 'ਚੋਂ ਵਾਲੀਆਂ ਨਾ ਕੱਢ ਦੇ, ਕੋਈ ਕੁਛ ਨਾ ਕਰਦੇ, ਲੋਕ ਸਹਿਮੇ ਪਏ ਆ ਇਸ ਕੰਮ। ਜਿਹੜੇ ਲੜਕੇ ਦੀ ਗੱਲ ਕਰ ਰਹੇ ਕਿ ਪ੍ਰੂਫ ਹੈਗਾ ਕਿ ਜਦੋਂ ਵਾਰਦਾਤ ਦੀ ਲਿੰਕ ਕਰ ਰਹੇ ਸੀ ਸਾਡੇ ਕੋਲ ਸਾਰਾ ਸਟੂਡੈਂਟ ਵਗੈਰੇ ਦਾ ਸਾਰਾ ਲਿਖ ਕੇ ਦਿਆ ਸੀ, ਸਾਰਾ ਰਿਕਾਰਡ ਕਢਾਇਆ ਪਏ ਸਾਡੇ ਕੋਲ ਪੁਲਿਸ ਨੂੰ, ਉਹਦੇ ਕੋਲ ਕਸਟਡੀ ਸਰਟੀਫਿਕੇਟ ਨੇ, ਉਹ ਤੋਂ ਮੋਹਰਾਂ ਲਵਾ ਕੇ ਨੇ, ਫਿਰ ਪ੍ਰੋਬਲ ਦਵਾਈ ਜਦੋਂ ਪ੍ਰੋਬਲ ਤੇ ਆਇਆ ਉਹ ਸਾਰਾ ਰਿਕਾਰਡ ਚੈੱਕ ਹੋਇਆ, ਇਨਵੈਸਟੀਗੇਸ਼ਨ ਹੋਈ ਹੈ, DC ਰਾਹੀਂ ਅਪਰੂਵਲ ਮਿਲੀ ਹੈ ਪ੍ਰੋਬਲ ਦੀ, ਤੇ ਫਿਰ ਕਾਰਵਾਈ ਕੀ ਰੁਕੀ ਕਿਉਂ ਪਈ ਹੈ? ਤੁਸੀਂ ਕੀ ਸਮਝਦੇ ਕਾਰਵਾਈ ਕੀ ਕਰ? ਕਾਰਵਾਈ ਦੀ ਤਾਂ ਜਿਹੜੀ ਗੂੰਗੀ ਬੋਲੀ ਸਰਕਾਰ, ਉਹਦੇ ਗੂੰਗੇ ਬੋਲੇ ਅਫਸਰ ਨੇ, ਜਿਹਦਾ ਮੁੱਖ ਮੰਤਰੀ ਕੋਲੇ ਆਪ ਖੁਦ ਮਹਿਕਮਾ ਹੈ, ਜਦੋਂ ਆਪਣਾ ਮਹਿਕਮੇ 'ਚ ਸੁਧਾਰ ਨਹੀਂ ਹੁੰਦਾ ਬਾਕੀ ਜਿਹੜੇ 35-30 ਮਹਿਕਮੇ ਨੇ ਉਹਨਾਂ 'ਚ ਕੀ ਸੁਧਾਰ ਹੋਊਗਾ? ਕਿੰਨਾ ਕੁ ਸਮਾਂ ਦਿੰਦੇ ਹੋ ਇਸ ਮਾਮਲੇ ਦੇ ਮੁੱਖ ਮੰਤਰੀ ਨੂੰ
ਅਸੀਂ ਜਿਹੜਾ ਇਹ ਤਕਰੀਬਨ ਅਸੀਂ ਪਹਿਲਾਂ ਵੀ ਜਿਹੜਾ ਕਰ ਰਹੇ ਹਾਂ, ਸਾਡੇ ਕੋਲ ਨਾ ਹਰ ਰੋਜ਼ ਨਵੇਂ ਕੇਸ ਜੁੜ ਰਹੇ ਹੈ। ਜਿਵੇਂ ਗੱਲ ਅਸੀਂ ਬੱਸੀ ਪਠਾਣਾ ਦੀ ਤੁਹਾਡੇ ਰਾਹੀਂ ਗੱਲ ਕਰ ਲਈਏ, ਬੱਸੀ ਪਠਾਣਾ ਦੀ, ਬੱਸੀ ਪਠਾਣਾ ਦਾ ਅਸੀਂ 11 ਤਰੀਕ ਨੂੰ ਜਿਹੜਾ ਧਰਨਾ ਰੱਖਿਆ, ਅਸੀਂ ਘਰਾਓ ਰੱਖਿਆ DSP ਦਫ਼ਤਰ ਦਾ, ਉਸੇ ਤਰ੍ਹਾਂ ਜਿਹੜਾ ਆਹ ਇਕੱਠੇ ਹੋਏ ਆ, ਇਸ ਤਰ੍ਹਾਂ ਕਿਸੇ ਦਿਨ ਪੰਜਾਬ ਲੈਵਲ ਤੇ ਅਸੀਂ ਸਾਰੀਆਂ ਕਰਕੇ ਸੂਬਿਆਂ ਦੇ ਇਕੱਠੇ ਜ਼ਿਲ੍ਹਿਆਂ ਚੋਂ, ਉਹ ਅਸੀਂ ਪੰਜਾਬ ਲੈਵਲ ਤੇ ਕੋਈ ਵੱਡਾ ਸਨੈਕ ਕਰਾਂਗੇ। ਤੇ ਸਾਡੇ ਨਾਲ ਜਿਹੜੀਆਂ 11 ਜਥੇਬੰਦੀਆਂ ਅਸੀਂ ਇਕੱਠੀਆਂ ਹੋਈਆਂ, 11 ਜਥੇਬੰਦੀਆਂ ਇਕੱਠੀਆਂ ਹੋ ਕੇ ਪੰਜਾਬ ਲੈਵਲ ਤੇ ਕੋਈ ਵੱਡਾ ਸਨੈਕ ਕਰਾਂਗੇ, ਤਾਂ ਕਿ ਇੱਕ ਇੱਕ ਕੇਸ ਤੁਹਾਡੇ ਸਾਹਮਣੇ ਲਿਆ ਜਾਊਗਾ ਤੇ ਪੀੜਤ ਪਰਿਵਾਰ ਆਪਣੇ ਬੱਚਿਆਂ ਨੂੰ ਦੇ ਕੇ ਨਾਲ ਬੋਲੇ। ਤੁਹਾਡੇ ਪਰਿਵਾਰ ਨਾਲ ਜੁੜੇ ਕੀ ਕਹਿਣਾ ਚਾਹੋਗੇ? ਸਰ ਮੈਂ ਬਲਵਿੰਦਰ ਸਿੰਘ ਗੁਰਮੋਹਰ ਸਿੰਘ ਸੋਸ਼ਲ ਮੀਡੀਆ ਦੇ ਧਿਆਨ 'ਚ ਲਿਆਉਣਾ ਚਾਹੁੰਦਾ। ਇਹ ਪੁਲਿਸ ਬਹੁਤ ਧੱਕੇ ਸ਼ਾਹੀ ਕਰਦੀ ਹੈ, ਜਦੋਂ ਵੀ ਕੋਈ ਝਗੜਾ ਕਿਤੇ ਹੁੰਦਾ ਤਾਂ ਪੁਲਿਸ ਨੂੰ ਥਾਣੇ ਬੁਲਾਇਆ ਜਾਣਾ ਚਾਹੀਦਾ, ਤਾਂ ਜਿਸ ਕਰਕੇ ਕੁਛ ਇਹਨਾਂ ਨੂੰ ਬੁਲਾਇਆ ਜਾਂਦਾ ਪੈਸੇ ਦੇ ਕੇ ਸਿਕੰਦਰ ਸਿੰਘ ਵਰਗੇ ਘਟੀਆ ਇਨਸਾਨ ਅਤੇ ਦੂਸਰੇ ਪਰਿਵਾਰਾਂ 'ਤੇ ਪਰਚਾ ਦਰਜ ਕਰ ਲਉਂਗਾ, ਜੋ ਕਿ ਪਰਮਿੰਦਰ ਸਿੰਘ, ਕਰਮਜੀਤ ਅਤੇ ਆਪਣਾ ਮਨਜੀਤ ਕੌਰ ਅਤੇ ਬਲਵਿੰਦਰ ਕੌਰ ਅਤੇ ਪਰਮਲੀਨ ਕੌਰ, ਜਿਹਨਾਂ ਤੋਂ ਸਾਡੇ ਨਾਲ ਕੋਈ ਲੈਣ ਦੇਣ, ਉਹਨਾਂ ਦਾ ਘਰ ਵੀ ਦੂਜੇ ਪਾਸੇ ਹੈ। ਜਦੋਂ ਮੈਂ ਆਪਣਾ ਮਕਾਨ ਬਣਾਉਣਾ ਚਾਹਿਆ, ਉਹਨਾਂ ਨੇ ਇੱਕ ਬਿਕਰਮ ਠਾਕਰ ਦੀ ਮਦਦ 'ਚ ਆ ਕੇ ਮੇਰੇ ਨਾਲ ਝਗੜਾ ਕੀਤਾ। ਉਸਦੀ ਅਣਸੁਣ ਕਾਰਨ ਮੇਰਾ ਬੇਟਾ ਸਾਊਦੀ ਅਰਬ ਤੋਂ ਵਿਆਹ ਕਰਾਉਣ ਵਾਸਤੇ ਆਇਆ ਸੀ, ਇਹਨਾਂ ਨੇ ਆਪਣੇ ਕੈਮਰਿਆਂ ਰਾਹੀਂ ਇਹ ਦੇਖਿਆ ਵੀ ਇਹ ਬੰਦਾ ਦੁਬਾਰਾ ਬਾਹਰ ਜਾ ਰਿਹਾ, ਜਿਸ ਨੂੰ ਇਹਦਾ ਭਵਿੱਖ ਖਰਾਬ ਕਰਨ ਵਾਸਤੇ ਉਹਨੂੰ ਬਾਹਰ ਜਾਣ ਵਾਸਤੇ ਇਹ ਸਾਜ਼ਿਸ਼ ਰਚੀ ਗਈ ਹੈ। 5/7/22 ਨੂੰ ਰਾਤ ਨੂੰ ਜਦੋਂ ਮੇਰਾ ਬੇਟਾ ਆਪਣੇ ਘਰ ਅੱਗੇ ਸੈਰ ਕਰਨ ਵਾਸਤੇ ਨਿਕਲਿਆ, ਤਾਂ ਪਰਮਿੰਦਰ ਸਿੰਘ ਕਹੀ ਨਾਲ ਲੈ ਕੇ ਹਮਲਾ ਕਰ ਦਿੰਦਾ, ਜਿਸ ਤੋਂ ਬਾਅਦ ਅਸੀਂ ਸਾਰਾ ਪਰਿਵਾਰ ਨੂੰ ਛੁਡਾਉਣ ਵਾਸਤੇ ਜਾਂਦਾ ਹੈ। ਤਾਂ ਪਰ ਇਹ ਆਪਣਾ ਮੇਰੇ ਬੇਟੇ 'ਤੇ ਸੱਟ ਲੱਗਦੀ ਹੈ, ਕਹੀ ਮੱਥੇ 'ਚ ਲੱਗਦੀ, ਕਹੀ ਲੱਗਣ ਤੋਂ ਬਾਅਦ ਅਸੀਂ ਹਸਪਤਾਲ ਚਲੇ ਜਾਂਦੇ ਹਾਂ, 112 'ਤੇ ਫੋਨ ਕਰਦੇ ਹਾਂ ਅਤੇ ਕੋਈ ਪੁਲਿਸ ਮੌਕੇ 'ਤੇ ਨਹੀਂ ਆਉਂਦੀ। ਤਾਂ ਉਹ ਹਸਪਤਾਲ ਦਾਖਲ ਰਿਹਾ 3-4 ਦਿਨ ਲਈ, ਦਾਖਲ ਹੋਣ ਤੋਂ ਬਾਅਦ ਅਸੀਂ ਸਿਕੰਦਰ ਸਿੰਘ ਸਾਡੇ ਬਿਆਨ ਕਰਨ ਆਇਆ ਬੇਟੇ ਦੇ, ਕਹਿੰਦਾ ਜੀ ਵੀ ਕੋਈ ਨਹੀਂ, ਨੋਰਮਲ ਸੱਟ ਹੈ, ਤੁਸੀਂ ਘਬਰਨ ਦੀ ਲੋੜ ਨਹੀਂ, ਮੈਂ ਤੁਹਾਡਾ ਫੈਸਲਾ ਕਰੂੰ। ਇਸ ਬਾਰ ਨੇ ਸਾਨੂੰ ਪੈਸੇ ਵੀ ਲੈਂਦਾ। ਉਸ ਤੋਂ ਬਾਅਦ ਅਸੀਂ ਥਾਣੇ ਜਾਂਦੇ ਰਹੇ ਜੀ, ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਆਪਣੇ ਘਰ ਬੈਠੋ, ਮੈਂ ਫੈਸਲਾ ਕਰਾ ਦੂੰਗਾ ਨੋਰਮਲ ਸੱਟ। ਤਾਂ ਉਸ ਤੋਂ ਬਾਅਦ ਸਾਨੂੰ ਇਹ ਨਹੀਂ ਦੱਸਿਆ ਜਾ ਰਿਹਾ ਵੀ ਪਰਚਾ ਦਰਜ ਹੋ ਗਿਆ। 20 ਤਰੀਕ ਨੂੰ ਸਾਨੂੰ 20/7/22 ਨੂੰ ਸਾਨੂੰ ਫੋਨ ਆ ਰਿਹਾ ਰਾਤ ਨੂੰ ਵੀ ਆਪਣੀਆਂ ਰਾਇਤਾਂ ਬਹੁਤ ਨਹੀਂ, ਘਰ ਆ ਰਿਹਾ, ਘਰ ਤੋਂ ਚੁੱਕ ਲੈ ਗਏ। ਦੂਸਰੇ ਦਿਨ SHO ਸਾਹਿਬ ਸੁਨੀਲ ਕੁਮਾਰ ਜੀ ਨੂੰ ਮਿਲੇ, ਮੈਂ ਕਿਹਾ ਸਰ ਇਹ ਧੱਕਾ ਹੋ ਰਿਹਾ ਕਿ ਜਿਹੜਾ ਮੇਰਾ ਬੇਟਾ 18 ਪਾਇਆ ਤਾਂ ਪਹਿਲੇ ਜੇਲ੍ਹ 'ਚ ਬੈਠਿਆ। ਉਹ ਕਹਿੰਦਾ ਅੱਛਾ, ਇਹਨੇ ਦੱਸਿਆ ਨਹੀਂ ਹੈ। ਸਿਕੰਦਰ ਸਿੰਘ ਨੂੰ ਬੁਲਾਇਆ ਗਿਆ ਦਫ਼ਤਰ, ਬੁਲਾ ਕੇ ਕਹਿੰਦਾ ਜੀ ਬੇਟਾ ਜਦੋਂ ਜੇਲ੍ਹ 'ਚ ਤੁਸੀਂ ਇਹਦਾ ਨਾਂ ਛੱਡੋ। ਕਹਿੰਦਾ ਠੀਕ ਹੈ ਜੀ। ਫਿਰ ਕੋਈ ਨਹੀਂ, ਕੋਈ ਇਹਨਾਂ ਨੇ ਗੱਲਬਾਤ ਕੀਤੀ, ਫਿਰ ਅਸੀਂ DSP ਸਾਹਿਬ ਨੂੰ ਮਿਲੇ, ਸੋਹੀ ਸਾਹਿਬ, ਮੈਡਮ ਸੋਹੀ, ਪਰਿਵਾਰ ਸਮੇਤ ਮਿਲੇ ਸਾਰੇ। ਅਤੇ ਮੈਡਮ ਜੀ ਧੱਕਾ ਹੋ ਰਿਹਾ, ਕਹਿੰਦਾ ਕੋਈ ਗੱਲ ਨਹੀਂ, ਮਿਸਲ ਮੰਗਾਉਂਦੇ ਹਾਂ। ਮਿਸਲ ਮੰਗਾ ਕੇ ਲੀਡਰ ਸਾਹਿਬ ਨੂੰ ਕਿਹਾ ਮਿਸਲ ਮੰਗਾਓ ਅਤੇ ਕੱਲ੍ਹ ਇਹਨਾਂ ਨੂੰ ਆਪਣਾ ਫੋਨ ਕਰੋ, ਆਪਣੇ ਐਵੀਡੈਂਸ ਲੈ ਕੇ ਆਓ। ਮੈਂ ਕਿਹਾ ਜੀ ਪਰਮਿੰਦਰ ਸਿੰਘ ਦੇ 3 ਕੈਮਰੇ ਲੱਗੇ ਗਏ, ਜੇ ਅਸੀਂ ਕੋਈ ਝਗੜਾ ਕੀਤਾ ਹੋਵੇ ਤਾਂ ਸਾਡੇ 'ਤੇ ਕਾਰਵਾਈ ਕਰੋ ਜੀ। ਅਤੇ ਇਹਨਾਂ ਨੇ ਇੱਕ ਤਰਫਾ ਕਾਰਵਾਈ ਕਰਕੇ ਜੀ ਪਰਮਿੰਦਰ ਸਿੰਘ ਨੂੰ ਕੁਛ ਨਹੀਂ ਪੁੱਛਿਆ ਗਿਆ ਜੀ। ਤੇ ਇਹਨੇ ਆਪਣਾ ਸਿਕੰਦਰ ਸਿੰਘ ਨੇ ਜੀ ਸਾਡੇ 'ਤੇ ਇੱਕ ਤਰਫਾ ਕਾਰਵਾਈ ਕਰਕੇ ਪਰਮਿੰਦਰ ਸਿੰਘ ਨੂੰ ਵਿਦੇਸ਼ ਭੇਜਣ 'ਚ ਕਾਮਯਾਬੀ ਹੋ ਕਰ ਦਿੱਤੀ। ਤੁਹਾਡਾ ਜਿਹੜਾ ਬੇਟਾ ਜੇਲ੍ਹ 'ਚ ਸੀਗਾ ਉਹਦਾ ਵੀ ਨਾਲ? ਹਾਂ, ਉਹਦਾ ਜਿਹੜਾ ਜੇਲ੍ਹ 'ਚ ਬੈਠਿਆ ਜੀ ਉਹਦਾ ਕੋਈ ਰੋਲ ਨਹੀਂ ਹੈ, ਉਹਦਾ ਵੀ ਨਾਂ ਪਾਇਆ ਗਿਆ ਜੀ। ਜਿੱਥੇ ਸਾਨੂੰ ਧੱਕੇਸ਼ਾਹੀ ਖਿਲਾਫ਼ ਬੜਾ ਸਾਰੇ ਅਫਸਰਾਂ ਕੋਲ ਦੌੜ ਭੱਜ ਕੀਤੀ ਜੀ, ਪ੍ਰਧਾਨ ਜੀ ਨੂੰ ਲੈ ਕੇ ਗਏ SSP ਸਾਹਿਬ ਨੂੰ, ਉਹਨਾਂ ਨੇ ਕਹਿੰਦਾ ਬਲ ਆਪਣਾ ਨਵਨੀਤ ਵਿਰਕ ਨੂੰ SP ਸਾਹਿਬ ਨੂੰ ਕਰੋ ਜੀ, ਸਾਡੀ ਉਹ ਆਪਣੀ ਇਨਕੁਆਇਰੀ ਕਰੇਗਾ। ਉਹਨਾਂ ਨੇ ਸਾਨੂੰ ਜੀ 3-4 ਮਹੀਨੇ ਬੁਲਾਉਂਦੇ ਰਹੇ ਜੀ। ਬੁਲਾਉਣ ਤੋਂ ਬਾਅਦ ਸਿਕੰਦਰ ਸਿੰਘ ਨੂੰ ਬੁਲਾਇਆ ਵੀ ਜਦ ਬੇਟਾ ਇੱਥੇ ਹੈ ਨਹੀਂ ਤੁਸੀਂ ਜੇਲ੍ਹ, ਕਹਿੰਦਾ ਜੀ ਸਾਨੂੰ ਨਹੀਂ ਦੱਸਿਆ ਕਿਸੇ ਨੇ ਜੀ, ਅਤੇ ਅਸੀਂ ਕੋਈ ਪਰਮਿੰਦਰ ਸਿੰਘ ਵਿਰੋਧੀ ਪਾਰਟੀ ਦਾ ਰਿਸ਼ਤੇਦਾਰ ਦਿਲਪ੍ਰੀਤ ਸਿੰਘ ਜਲੰਧਰ ਪੁਲਿਸ ਅਫਸਰ ਹੈ ਜੀ, ਜਿਹਨੇ ਸਿਫਾਰਸ਼ ਨਾਲ ਪਰਚਾ ਦਰਜ ਕਰਨਾ ਪਿਆ, ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਅਸੀਂ ਇਹਨਾਂ ਦਾ ਫੈਸਲਾ ਕਰਾ ਦਿੰਦੇ। ਅੱਜ 8-9 ਮਹੀਨੇ ਹੋ ਗਏ ਜੀ, ਕੋਈ ਕਿਸੇ ਨੇ ਕਾਰਵਾਈ ਨਹੀਂ ਕਰੀ, ਜਿਸ ਦੀ ਅਸੀਂ ਇਹ ਖ਼ਬਰ ਪਹਿਲਾਂ ਵੀ ਅਖਬਾਰ 'ਚ ਲੱਗ ਚੁੱਕੀ। ਤੁਸੀਂ ਜਿਹੜੀ ਇੱਕ ਗੱਲ ਜਿਸ ਤਰ੍ਹਾਂ ਕਿ ਮਤਲਬ ਤੁਸੀਂ ਨਵਨੀਤ ਵਿਰਕ ਨੂੰ ਮਿਲੇ, ਉਹਨਾਂ ਨੂੰ ਮਿਲੇ, ਉਹਨਾਂ ਨੇ ਐਵੀਡੈਂਸ ਮੰਗਿਆ, ਤੁਸੀਂ ਐਵੀਡੈਂਸ ਕਿਹਾ ਪੁਲਿਸ ਨੂੰ ਦਿੱਤਾ? ਅਤੇ ਹੁਣ ਬਾਅਦ 'ਚ ਅਸੀਂ ਫਿਰ ਸਾਨੂੰ ਹਾਈਕੋਰਟ ਜਾਣਾ ਪਿਆ, ਹਾਈਕੋਰਟ ਨੇ ਜਦੋਂ ਪੁੱਛਿਆ ਵੀ ਜਦੋਂ ਬੰਦਾ ਨਹੀਂ ਹੈ ਤੁਸੀਂ ਕਿਵੇਂ ਪਾਇਆ, ਅਤੇ ਸਾਨੂੰ ਫਿਰ ਉਹ ਆਪਣਾ SHO ਨੇ ਉੱਥੇ ਬੁਲਾਇਆ ਸਰਚ ਥਾਣਾ ਸੀ, ਜਿੱਥੇ ਕਹਿੰਦੇ ਜੀ ਆਪਣੇ ਪਰੂਫ ਦੇ ਕੇ ਜਾਓ। ਅਸੀਂ ਆਪਣਾ ਉੱਥੋਂ
सर्टिफिकेट देके आए तो कहते कि उन्होंने बेगुनाह कर देंगे। मैं कहा जी असं सारे बेगुनाह है, मेरी मूँह सिर्फ एक महीना हो ब्याह आई वह भी ना पाया गया है, असं सिर्फ छुड़ाने वास्ते गए सारा सारे का ही ना पाया गया, सिर्फ जब वो बंदा कही हमला कर रहा तो कैमरे च कैद है सारा कुछ। ਜਿਹਦੇ 'ਚ ਕਹਿ ਰਿਹਾ ਵੀ 20,000 ਰੁਪਇਆ ਰਿਸ਼ਵਤ ਦਾ ਗੱਲ 2,000 ਦੀ ਵੀ ਹੈ 5 ਦੀ ਵੀ ਹੈ ਪਰ 20,000 ਰੁਪਇਆ ਸਿਕੰਦਰ ਸਿੰਘ ਪੈਸੇ ਵੀ ਲੈਂਦਾ ਰਿਹਾ। ਸਿਕੰਦਰ ਸਿੰਘ ਨੇ 20,000 ਰੁਪਇਆ ਵੀ ਲੈ ਲਿਆ। ਇਹ ਮਾਮਲਾ ਅਨਮੋਲ ਗਗਨਮਾਨ ਸਾਡੀ ਜਿਹੜੀ ਮਾਂ ਨੇ ਉਹ ਮੰਤਰੀ ਸਾਹਿਬ ਨੇ ਉਹਨਾਂ ਦੇ ਦੁਆਰ 'ਚ ਵੀ ਇਹ ਜਾਇਆ, ਉਹਦੇ ਫਦਰ ਨੂੰ ਮਿਲਿਆ, ਉਹਨਾਂ ਨੇ ਸਾਰੀ ਗੱਲਬਾਤ ਦਿੱਤੀ ਹੈ। ਪਰ ਲੇਕਿਨ ਜਦੋਂ ਉਹਨਾਂ ਦੇ ਦੁਆਰ 'ਚ ਵੀ ਜਾ ਕੇ ਗੱਲਬਾਤ ਨਹੀਂ ਹੁੰਦੀ, ਨਹੀਂ ਕੋਈ ਪੁਲਿਸ ਹੁੰਦੀ, ਦੱਸੋ ਕੀ ਕਰੂਗਾ ਬੰਦਾ, ਕਿੱਥੇ ਜਾਊਗਾ? ਅੱਜ ਦੀ ਡੇਟ 'ਚ ਨਾ ਤਾਂ ਬੇਟਾ ਮਤਲਬ ਫਾਰਿਗ ਹੋਇਆ, ਉਹਦੇ ਤੇ ਵੀ ਪਰਚਾ, ਤੇ ਫੈਮਿਲੀ ਵੀ ਮਤਲਬ ਸੱਸ ਸਣੇ ਸਹੁਰਾ ਸਾਰੇ ਬੰਦੇ ਦੇ ਪਰਚੇ ਹੋ ਗਏ। ਜਿਸ ਬੰਦੇ ਤੇ ਕਾਰਵਾਈ ਹੋਣੀ ਆ ਉਹ ਵਿਦੇਸ਼ ਭਜਾ ਦੇ, ਪੈਸੇ ਵੀ ਦੇ ਗਈ, ਪੀੜਤ ਵੀ ਕਰ ਗਈ ਤੇ ਬੰਦੇ ਨੂੰ ਹਰਾਸਮੈਂਟ ਵੀ ਪੱਲੇ ਸਰ ਚਾਹੁੰਦੇ ਜੋ ਤੁਸੀਂ। ਅਸੀਂ ਇਹ ਕਹਿੰਦੇ ਵੀ ਜਿਹੜੇ ਪੁਲਿਸ ਅਫਸਰਾਂ ਨੇ ਗਲਤ ਕਾਰਵਾਈ ਕੀਤੀ ਹੈ ਜੀ, SHO ਸੁਨੀਲ ਕੁਮਾਰ ਤੇ SI ਸਿਕੰਦਰ ਸਿੰਘ, ਇਹਨਾਂ ਤੇ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ। ਚਲਾਨ ਦੱਸ ਰਹੇ ਕੁਲਵਿੰਦਰ ਸਿੰਘ ਨੂੰ ਸਿਕੰਦਰ ਸਿੰਘ ਇਹ ਲਿਖ ਰਿਹਾ ਵੀ ਕੁਲਵਿੰਦਰ ਸਿੰਘ ਘਰ ਤੋਂ ਫਰਾਰ ਹੈ, ਪੁਲਿਸ ਉੱਥੇ ਗੇੜੇ ਮਾਰਦੀ ਹੈ, ਫਰਾਰ ਦੱਸ ਰਹੇ ਜਿੱਥੇ ਅੱਜ ਤੱਕ ਪੁਲਿਸ ਸਾਡੇ ਘਰ ਤੱਕ ਨਹੀਂ। ਅੱਛਾ ਪੁਲਿਸ ਵੀ ਨਹੀਂ ਆਈ ਆਪਣੇ ਇਨਕੁਆਇਰੀ ਚ ਇਹ ਪਾ ਰਹੇ ਨੇ ਕਿ ਉਹ ਕੁਲਵਿੰਦਰ ਜਿਹੜਾ ਫਰਾਰ ਹੈ, ਹਾਂਜੀ ਫਰਾਰ ਹੈ, ਪੁਲਿਸ ਘਰੇ ਛਾਪਾ, ਹਾਂਜੀ ਹਾਂਜੀ ਜਿਤਨੇ ਰਹੇ ਜਦ ਕਿ ਪੁਲਿਸ ਕਦੇ ਤੁਹਾਡੇ ਘਰੇ ਗਈ? ਬਿਲਕੁਲ ਨਹੀਂ ਆਈ, ਮਹੱਲੇ 'ਚ ਜਾ ਕੇ ਨਹੀਂ ਪਤਾ ਕਰਿਆ ਜੀ, ਕੈਮਰਾ ਅਧਿਕਾਰੀਆਂ ਨੂੰ ਵੀ ਗੁੰਮਰਾਹ ਕਰ ਰਿਹਾ ਜੀ, ਹਾਂ ਅਧਿਕਾਰੀਆਂ ਨੂੰ ਤੇ ਕੋਰਟ ਨੂੰ ਵੀ ਗੁੰਮਰਾਹ ਕਰ ਰਿਹਾ ਜੀ। ਹਾਂ ਕੋਰਟ ਨੇ ਨੀਚੇ ਤੇ ਉਹ ਮੰਗਿਆ ਵੀ ਤੁਸੀਂ ਇੱਕ ਤਰਫਾ ਕਾਰਵਾਈ ਕਿਉਂ ਕੀਤੀ, ਉੱਥੇ ਇਹ ਲਿਖ ਕੇ ਦੇ ਕੇ ਆਇਆ। ਮੇਰਾ ਇਹ ਵੀ ਅਪੀਲ ਹੈ ਕਿ ਮੈਡੀਕਲ ਵੀ ਜੇਕਰ ਪੁਲਿਸ ਪ੍ਰਸ਼ਾਸਨ ਸਰਕਾਰ ਨਹੀਂ ਜਾਗਦੀ, ਮੈਂ ਆਪਣੇ ਨਿਆਂ ਪ੍ਰਣਾਲੀ, ਮੈਂ ਤੁਹਾਡੇ ਰਾਹੀਂ ਆਪਣੀ ਨਿਆਂ ਪ੍ਰਣਾਲੀ ਨੂੰ ਜਾਗਰੂਕ ਕਰਦਾ ਵੀ ਜਿਵੇਂ ਚੀਫ ਜਸਟਿਸ ਮਾਨਯੋਗ ਹਾਈ ਕੋਰਟ ਹੈ, ਸੈਸ਼ਨ ਕੋਰਟ ਮੋਹਾਲੀ ਬੈਠੇ ਨੇ, ਅਡੀਸ਼ਨਲ ਸੈਸ਼ਨ ਕੋਰਟ ਬੈਠੇ ਨੇ, ਮੈਂ ਇਹਨਾਂ ਨੂੰ ਵੀ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦਾ, ਜੇਕਰ ਇਹਨਾਂ ਦੀ ਗੱਲ ਤੁਹਾਡੀਆਂ ਖਬਰਾਂ ਲੱਗਦੀਆਂ ਤੁਹਾਡੀ ਕਟਿੰਗਾਂ ਤੇ, ਇਹਨਾਂ ਨੂੰ ਹੀ ਕੋਈ ਨੋਟਿਸ ਦੇ ਲੈਣਾ ਚਾਹੀਦਾ। ਜੇਕਰ ਨਹੀਂ ਸਰਕਾਰਾਂ ਜਾਗਦੀਆਂ, ਨਹੀਂ ਪੁਲਿਸ ਜਾਗਦੀ, ਤਾਂ ਮਾਨਯੋਗ ਅਦਾਲਤਾਂ ਹੀ ਕੋਈ ਨੋਟਿਸ ਲੈ ਲੈਣ, ਤਾਂ ਕਿ ਇਹਨਾਂ ਦੇ ਖਿਲਾਫ਼ ਜੇਕਰ 2-4 ਮੁਲਾਜ਼ਮਾਂ ਦੇ ਖਿਲਾਫ਼ ਸਖ਼ਤ ਕਾਰਵਾਈ ਹੋ ਜਾਵੇ, ਤਾਂ ਮੁੜ ਕੇ ਸਾਰੇ ਪੰਜਾਬ ਨੂੰ ਸ਼ਾਇਦ ਇਸ ਗਲੀ ਚੋਂ ਇਸ ਰਸਤੇ ਚੋਂ ਨਾ ਆਉਣਾ। ਹੋਰ ਕੀ ਲੱਗਦਾ ਕਿ ਜਿਸ ਤਰ੍ਹਾਂ ਦਾ ਮਤਲਬ ਜੁਰਮ ਦੇ ਖਿਲਾਫ਼ ਆਵਾਜ਼ ਚੁੱਕਣ ਵਾਲਿਆਂ ਨੂੰ ਮਤਲਬ ਜਸਟਿਸ ਨਹੀਂ ਮਿਲਦਾ, ਇੱਕ ਪਾਸੇ ਸਰਕਾਰਾਂ ਕਹਿੰਦੀਆਂ, ਪੁਲਿਸ ਅਧਿਕਾਰੀ ਕਹਿੰਦੇ ਸਾਡੇ ਕੋਲ ਕੰਪਲੇਨੈਂਟ ਆਉਣ, ਜ਼ਿਆਦਾ ਜ਼ਿਆਦਾ ਲੋਕ ਕੰਪਲੇਂਟ ਕਰਨ ਤਾਂ ਕਿ ਅਸੀਂ ਇਨਸਾਫ਼ ਦਵਾ ਸਕੀਏ, ਅਤੇ ਕੀ ਇਸ ਤਰ੍ਹਾਂ ਦੇ ਹਾਲਾਤ 'ਚ ਲੱਗਦਾ ਕਿ ਆਮ ਲੋਕ ਵੀ ਜਾਣਗੇ ਪੁਲਿਸ ਕੋਲ ਜਾਣਗੇ ਜਾਂ ਸਰਕਾਰ ਕੋਲ ਅਪੀਲ ਕਰਨਗੇ? ਜਿਹੜੀ ਅਪੀਲ ਦੀ ਲੱਗਦਾ ਲੋਕ ਰੱਜ ਗਏ, ਬਹੁਤ ਸਾਰੇ ਜਿਹੜੇ ਪੁਲਿਸ ਤੋਂ ਅੱਜ ਬੇਜ ਹੈ, ਮੈਂ ਕਹਿੰਦਾ ਗੈਂਗਸਟਰਾਂ ਤੋਂ ਗੁੰਡਿਆਂ ਤੋਂ ਨਹੀਂ ਲੋਕ ਡਰਦੇ, ਜਿੰਨਾ ਡਰ ਲੋਕਾਂ ਨੂੰ ਪੁਲਿਸ ਤੋਂ ਹੋਇਆ। ਕਿਸੇ ਦੇ ਬੇਟੇ ਨੂੰ ਚੱਕ ਕੇ ਉਹਦੇ ਦੇ ਮੋਬਾਈਲ ਦਾ ਕੇਸ ਪਾ ਦਿਓ, ਕਿਸੇ ਬੇਟੇ ਨੂੰ ਚੱਕ ਕੇ ਕਿਸੇ ਦਾ 2 ਗ੍ਰਾਮ ਸਮੈਕ ਦਾ ਕੇਸ ਪਾ ਦਿਓ, ਪਰ ਜਿਹੜੇ ਵੱਡੇ ਸਮਗਲਰ ਹੈ, ਵੱਡੇ ਤਸਕਰ ਹੈ, ਉਹਨਾਂ ਨੂੰ ਕੋਈ ਫੜਦਾ ਨਹੀਂ, ਉਹਦੇ ਨੇੜੇ ਨਹੀਂ ਜਾਂਦਾ। ਜਦੋਂ ਜਾਂਦੇ ਫੜੇ ਜਾਂਦੇ ਉਹਨਾਂ ਦੀ ਪਹਿਲਾਂ ਜ਼ਮਾਨਤ ਹੋ ਜਾਂਦੀ, ਜ਼ਮਾਨਤ ਦੀ ਪਹਿਲਾਂ ਖੜੇ ਹੁੰਦੇ, ਜ਼ਮਾਨਤ ਹੋ ਜਾਂਦੀ, ਕੋਰਟਾਂ 'ਚ ਜਿਹੜਾ ਹੈਗਾ ਕੰਮ ਕਰਨ ਉਹਦੇ ਸਖ਼ਤ ਕਾਰਵਾਈ ਹੋਵੇ, ਤਾਂ ਕਿ ਜਿਹੜਾ ਕ੍ਰਾਈਮ ਕ੍ਰਿਮੀਨਲ ਬੰਦਾ ਕ੍ਰਾਈਮ ਕਰਨ ਵਾਲਾ ਬੰਦਾ ਉਦੋਂ ਜਦ ਤੱਕ ਸਖ਼ਤ ਕੋਈ ਕਾਰਵਾਈ ਚਾਹੁੰਦੀ ਉਦੋਂ ਤੱਕ ਕ੍ਰਾਈਮ ਨਹੀਂ ਕੱਢਦਾ। ਸਰਕਾਰਾਂ ਨੂੰ ਜਾਗਰੂਕ, ਬੋਰਡਾਂ ਨੂੰ ਛੱਡ ਕੇ, ਆਹ ਫਲੈਕਸ ਬੋਰਡਾਂ ਨੂੰ ਛੱਡ ਕੇ ਲੋਕਾਂ ਦੀ ਦਰਦ ਭਰੀ ਕਹਾਣੀ ਸੁਣਨੀ ਚਾਹੀਦੀ, ਜਿਵੇਂ ਅੱਜ ਬਲਵਿੰਦਰ ਸਿੰਘ ਰੋ ਰੋ ਕੇ ਆਪਣੀ ਗੱਲ ਦੱਸ ਰਿਹਾ, ਇਸ ਤਰ੍ਹਾਂ ਪੀੜਤ ਲੋਕਾਂ ਦੀ ਗੱਲ ਸੁਣਿਆ ਤਾਂ ਕਿ ਲੋਕਾਂ ਨੂੰ ਫਾਇਦਾ ਲੱਗੇ। ਇਹ ਬੋਰਡਾਂ ਦੇ ਕੰਮ ਦੱਸਣ ਦੀ ਲੋੜ ਨਹੀਂ, ਸਾਡਾ ਕੰਮ ਬੋਲਦਾ ਜੀ, ਪਰ ਲੋਕਾਂ ਦਾ ਕੰਮ ਤਾਂ ਹਲੇ ਅਧੂਰਾ ਪਿਆ। ਜਿਹੜਾ ਹਰਾ ਪਿੰਨ ਚੱਲਣ ਵਾਲਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਪੁਲਿਸ ਵਾਲਿਆਂ ਦੇ ਚੱਲਣ ਵਾਲਾ, ਪੁਲਿਸ ਵਾਲਿਆਂ ਦੇ ਕਿਸੇ ਦੇ ਹਰਾ ਪਿੰਨ ਚਲਾ ਲਓ ਤਾਂ ਕਿ ਤੁਹਾਡੇ ਸੁਧਾਰ ਹੋ।